ਆ ਵੇਖੋ ਭਲਾ ਸਾਡਾ ਸਿਰ ਹਿੱਸਾਦਾਰੀ ਨਾਗ ਬਣਿਆ। ਕਿਹਨੂੰ ਲੱਭਣ ਡਿਆ ਡੰਗ ਮਾਰ ਲੱਗਾ। ਸੁਣੋ ਵਿਚਾਰ ਸਿਰ ਦੇ ਉੜਦੇ ਸਾਰੀ ਤੜਕੇ। ਮਾਮਾ ਡਾ ਲੈਟਾਂ ਲਾ ਰਿਹਾ ਹੈ। ਹਾਂਜੀ ਮਾਮਾ ਜੀ ਕੀਤਾ ਸੈਂਪਲ ਪਾਸ ਕਿ ਨਹੀਂ? ਉਹ ਜੀ ਕੀਤਾ ਤੁਹਾਡੇ ਬੰਦੇ ਨੇ ਜੋਗਾ ਸਿੰਘ ਨੇ 4 ਰੁਪਏ ਦੀਆਂ 2 ਲਿਆ ਤੇ ਇਹ ਪਤਾ ਕਿਆ ਬਣਾਉਂਦੇ ਲਾ ਆ ਲਾ ਕੇ ਤੇ ਮਸਾਂ ਹੀ ਮਿੱਠੇ ਛੋਟੇ ਖੁਰਗੀਆਂ ਵਾ ਤਾਂ ਸਕੀਮਾਂ ਹੀ ਲਾਉਣੀਆਂ ਹੁਣ। ਲਾ ਰਿਹਾ ਚੈਸੀ ਨੂੰ ਕਿੰਨਾ ਲਾ ਰਿਹਾ ਉਹ ਕਰਨਾ ਦੇਖੋ ਜੀ ਉਹ ਕੱਲੇ ਕੋਈ ਬੰਦਾ ਨਹੀਂ ਵੱਜ ਰਿਹਾ ਇੱਥੇ ਬਣ ਰਿਹਾ ਦੋਨੇ ਬਣੇ ਲਾਏ ਉਹ ਕਿ ਨਾ ਨਾਲੇ ਤੇਰੇ ਨਾਲੇ ਲਾਉਣਾ ਕਰ ਹਾਂ ਪਿਆਜ ਵੰਜ ਇਲੈਕਟ੍ਰੀਸ਼ੀਅਨ ਬਣੇ ਸਾਰੇ। ਇੱਕ ਲਾਈਟ 2 ਲਾਈਟਾਂ ਫਿੱਟ ਕਰਨੀਆਂ 4 ਜਾਣੇ ਫਾਇ ਲੱਗੇ ਆ। ਸਾਰੇ ਯਾਰ ਖਲਾਤਾ ਮੇਰਾ ਤੇ ਚੱਲ ਹੋਰ ਕੋਈ ਨਹੀਂ ਜਾਣਾ ਕੋਈ ਇਹ ਆਪਣੀ ਰਾਣੀ ਆ ਚਾਬੀ ਲੱਗ ਗਈ ਹੈ ਨਾ। ਅੱਜ ਅਸੀਂ ਲੋਕੀ ਧਰਤੀ ਲੋਕਲ ਨਾਲ ਦਾਲ ਤਿਆਰੀਆਂ ਪੂਰੀਆਂ ਚੱਲ ਰਹੀਆਂ। ਮਾਮਾ ਜੀ ਲਸਣ ਛਿੱਲਣ ਡੇ ਨੇ। ਮਾਮਾ ਇਹ ਤੜਕਾ ਤੁਸੀਂ ਲਾਉਣਾ ਹੈ। ਠੀਕ ਹੈ ਜੀ ਅੱਜ ਡਿਊਟੀ ਤੁਹਾਡੀ ਹੈ। ਮਾਥਾ ਵੀ ਤੇ ਫੜਾ ਮਾਮਾ ਜੀ ਚੱਲ ਰਿਹਾ ਤੜਕਾ। ਫੇਰੂ ਚੱਲ ਰਿਹਾ ਮੁੰਡੇ ਚੁੱਲ੍ਹੇ ਤੇ ਲੈ ਰੋਟੀ। ਹਾਂ ਇਹਨਾਂ ਨੇ ਅੱਜ ਸਵੇਰੇ ਅਸੀਂ ਲਾਈਟਾਂ ਲਾ ਰਹੇ ਸੀ ਜਿਹੜੀਆਂ ਉਹ ਚੈੱਕ ਕਰ ਰਹੇ ਹਾਂ ਹੁਣ। ਪਿਛਲੇ ਨੂੰ ਬੜੀ ਪੈਂਦੀ ਰਾਤ ਬੜੀ ਰੋਸ਼ਨੀ ਹੈ। ਪਿਛਲੇ ਨੂੰ ਜ਼ਿਆਦਾ ਪੈਂਦੀ ਲੈਟ ਨਹੀਂ ਅੱਖਾਂ 'ਚ ਬੜੀ ਪੈਂਦੀਆਂ ਨਾ ਮਾਮਾ ਜੀ। ਤੇਜ਼ ਲੈਟ ਹੀ ਚਲੋ ਜੀ ਉਹ ਆਪਣਾ ਡਾਲਾ ਇਦਾਂ ਹੀ ਜਮ ਕਰਨਾ ਜੀ। ਚੰਗਾ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਰੀ ਦਿਹਾੜੀ ਵੇਲਿਆਂ ਨੇ ਇਹ ਕੰਮ ਕੀਤਾ ਜੀ। ਲਾਈਕ ਕਰਦੇ ਰਹੋ, ਬਾਕੀ ਕਮੈਂਟ ਕਰਿਆ ਕਰੋ, ਦੱਸਿਆ ਕਰੋ ਕਿੱਦਾਂ ਦੇ ਬਣਦੇ ਸਾਡੇ। ਓਕੇ ਜੀ ਬਾਏ ਬਾਏ।